ਸਬਸਕ੍ਰਾਈਬ ਕਰੋ NC7 ਨਿਊਜ਼ ਨੂੰ ਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ। ਸ਼ੁਰੂਆਤ ਕਰਦੇ ਹਾਂ ਲੁਧਿਆਣਾ ਤੋਂ, ਜਿੱਥੇ ਪੰਜਾਬ ਪੁਲਿਸ ਦੇ KSI ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਮਾਲਪੁਰ ਥਾਣੇ ਵਿੱਚ ਤਾਇਨਾਤ ASI ਸੁਖਪਾਲ ਸਿੰਘ ਵੱਲੋਂ 32 ਸੈਕਟਰ ਇਲਾਕੇ ਸਥਿਤ ਇੱਕ ਘਰ 'ਚ ਦਾਖਲ ਹੋ ਕੇ ਇੱਕ ਔਰਤ ਨੂੰ ਗੋਲੀ ਮਾਰ ਦਿੱਤੀ ਗਈ। ਗੋਲੀ ਲੱਗਣ ਕਾਰਨ ਗੰਭੀਰ ਜ਼ਖਮੀ ਹੋਈ ਔਰਤ ਨੂੰ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਵਾਰਦਾਤ ਤੋਂ ਬਾਅਦ ASI ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਕਤ ਮਹਿਲਾ ਦੇ ਪਤੀ ਨੇ ਦੱਸਿਆ ਕਿ ASI ਸੁਖਪਾਲ ਸਿੰਘ ਉਸਦਾ ਦੋਸਤ ਹੈ ਅਤੇ ਅਕਸਰ ਉਸਦੇ ਘਰ ਆਉਂਦਾ ਜਾਂਦਾ ਸੀ। ਫਿਲਹਾਲ ਔਰਤ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੀੜਤਾ ਦੀ ਧੀ ਨੇ ਦੱਸਿਆ ਕਿ ਸੁਖਪਾਲ ਸਿੰਘ ਵਰਦੀ 'ਚ ਹੀ ਉਹਨਾਂ ਦੇ ਘਰ ਆਇਆ। ਪਹਿਲਾਂ ਸੁਖਪਾਲ ਸਿੰਘ ਨੇ ਉਹਨਾਂ ਦੀ ਮਾਂ ਨਾਲ ਬਹਿਸ ਕੀਤੀ ਅਤੇ ਫਿਰ ਉਸਦੀ ਮਾਂ ਤੇ 2 ਗੋਲੀਆਂ ਚਲਾਈਆਂ। ਪਹਿਲੀ ਗੋਲੀ ਖਾਲੀ ਗਈ ਅਤੇ ਦੂਜੀ ਪੇਟ ਵਿੱਚ ਜਾ ਲੱਗੀ। ਉਕਤ ਲੜਕੀ ਨੇ ਦੱਸਿਆ ਕਿ ਸੁਖਪਾਲ ਸਿੰਘ ਨੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਕਿ ਜੇਕਰ ਕਿਸੇ ਨੇ ਉਸ ਖਿਲਾਫ ਬਿਆਨ ਦਿੱਤੇ ਤਾਂ ਉਸਨੂੰ ਜਾਨੋਂ ਮਾਰ ਦੇਵੇਗਾ। ਮੰਮਾ ਔਰ ਅੰਕਲ ਬਾਹਰ ਬੈਠੇ ਥੇ, ਵਰਦੀ ਮੇਂ ਅੰਕਲ ਥੇ ਔਰ ਬਾਹਰ ਬੈਠੇ ਥੇ, ਚਾਏ ਪੀ ਰਹੇ ਥੇ। ਇਨਕੀ ਕੋਈ ਆਪਸ ਮੇਂ ਛੋਟੀ ਮੋਟੀ ਪਤਾ ਨਹੀਂ ਕਿਆ ਬਹਿਸ ਹੋਈ ਹੋਗੀ। ਹਮ ਲੋਕ ਅੰਦਰ ਥੇ ਘਰ ਕੇ, ਯੇ ਲੋਕ ਵਿਹੜੇ ਮੇਂ ਬੈਠੇ ਥੇ, ਯੇ ਲੋਕ ਬਾਹਰ ਬੈਠੇ। ਇਨਕੀ ਕੋਈ ਆਪਸ ਮੇਂ ਬਹਿਸ ਹੋਈ, ਇਹਨਾਂ ਨਾ ਗੋਲੀ ਚਲਾ ਦੀ, ਪਹਿਲੀ ਫਰੀ ਗਈ, ਦੂਸਰੀ ਲੱਗ ਗਈ ਉਨਕੇ ਪੇਟ ਮੇਂ। ਹਾਂ ਆਤੇ ਥੇ, ਪਰ ਪਾਪਾ ਕੇ ਦੋਸਤ ਐਸੇ ਉਨਸੇ ਮਿਲਨੇ ਆਤੇ ਰਹਤੇ ਥੇ। ਪੁਲਿਸ ਨੇ ਕੋਈ ਬਿਆਨ ਲਿਆ ਅਭੀ ਆਪਕਾ ਲਿਆ ਥਾ, ਪਰ ਇਹਨਾਂ ਨੇ ਉਸ ਸੇ ਪਹਿਲੇ ਹਮੇਂ ਧਮਕਾ ਦਿਆ ਥਾ ਕਿ ਜਬ ਤੁਮਨੇ ਮੇਰੇ ਅਗੇਂਸਟ ਕੁਛ ਬੋਲਾ ਨਾ ਤੋ ਹਮ ਤੇਰੇ ਮੰਮੀ ਪਾਪਾ ਕੋ ਅੰਦਰ ਕਰਾ ਦੇਂਗੇ। ਔਰ ਪੁਲਿਸ ਕੀ ਤਰਫ ਸੇ ਵੀ ਟੌਰਚਰ ਕੀਆ ਜਾ ਰਹਾ। ਔਰ ਉਪਰ ਸੇ ਮੰਮਾ ਕੋ ਵੀ ਯਹਾਂ ਪੇ ਜਬ ਹਸਪਿਟਲ ਮੇਂ ਐਮਰਜੈਂਸੀ ਹਾਲ ਮੇਂ ਰੱਖਾ ਤੋ ਇਹਨਾਂ ਨੇ ਮੰਮਾ ਕੋ ਵੀ ਬੋਲ ਦਿਆ ਕਿ ਨਹੀਂ ਤੋ ਹਮ ਆਪਕੀ ਦੋਨੋਂ ਬੇਟੀਆਂ ਕੋ ਵੀ ਮਾਰ ਦੇਂਗੇ ਜਬ ਤੁਮਨੇ ਮੇਰੇ ਅਗੇਂਸਟ ਕੋਈ ਬੋਲਾ ਤੋ। ਹਾਂਜੀ, ਔਨ ਡਿਊਟੀ ਥੇ। ਸੁਖਪਾਲ ਸਿੰਘ, ਜਮਾਲਪੁਰ। ਸ਼ਾਮ ਕੋ ਮੇਰੀ ਬੇਟੀ ਕਾ ਫੋਨ ਆਇਆ 7:45 ਕਿ ਆਪ ਫੋਰਟਿਸ ਆ ਜਾਓ, ਮੰਮੀ ਠੀਕ ਨਹੀਂ ਹੈ। ਮੈਂ ਕਿਆ ਹੁਆ, ਕਹਿੰਦੇ ਮੈਂ ਥੋੜ੍ਹੀ ਪ੍ਰੋਬਲਮ ਹੈ, ਆਪ 40 ਆ ਜਾਓ, ਸੀਧੇ ਘਰ ਨਾ ਜਾਓ। ਨਹੀਂ ASI ਯਹਾਂ ਪੇ ਮੇਰੇ ਰਾਤ ਕੋ 3:30 ਵਜੇ ਤੱਕ ਯਹਾਂ ਪੇ ਰਹਾ। ਪੁਲਿਸ ਕੋਈ ਬਿਆਨ ਲੈਣ ਆਈ? ਨਹੀਂ, ਕੋਈ ਮੇਰਾ ਬਿਆਨ ਲੈਣ ਨਹੀਂ ਆਈ। ਮੰਗ ਕੀ ਹੈ ਤੁਹਾਡੀ, ਮੰਗ ਕੀ ਹੈ? ਮੇਰੀ ਮੰਗ ਹੈ ਕਿ ਉਸਕੋ ਜੇਲ੍ਹ ਹੋਣੀ ਚਾਹੀਏ ਜਿਹਨੇ ਗੋਲੀ ਚਲਾਈ ਹੈ, ਔਰ ਸਰਵਿਸ ਕੋ ਵੀ ਉਸਕੋ ਡਿਸੋਲਵ ਹੋਣੀ ਚਾਹੀਏ, ਸਰਵਿਸ ਸੇ ਵੀ ਉਸਕੋ ਸਸਪੈਂਡ ਕਰ ਦਿਆ ਜਾਣਾ ਚਾਹੀਏ। ਸਰਵਿਸ ਰਿਵਾਲਵਰ ਸੇ ਗੋਲੀ ਚਲੀ। ASI ਸੁਖਪਾਲ ਸਿੰਘ ਹੈ, ਜਮਾਲਪੁਰ ਥਾਣੇ 'ਚ ਪੋਸਟਡ ਹੈ ਅਤੇ ਇਹਦੇ ਫੈਮਿਲੀ ਫਰੈਂਡ ਹੈ, 10-12 ਸਾਲਾਂ ਤੋਂ ਇਹਦੇ ਹਸਬੈਂਡ ਨੂੰ ਨੋਨ ਹੈ ਅਤੇ ਕੋਈ ਪੈਸੇ ਦਾ ਲੈਣ ਦੇਣ ਸੀਗਾ ਜਿਹਦੇ ਕਰਕੇ ਇਹਨਾਂ ਦੀ ਕੱਲ੍ਹ ਬਹਿਸ ਹੋ ਗਈ ਅਤੇ ਉਹਦੇ 'ਚ ASI ਨੇ ਫਾਇਰ ਕਰਤਾ, ਜਿਹੜੀ ਕਿ ਇਹ ਮੈਡਮ ਨੂੰ ਗੋਲੀ ਲੱਗੀ ਹੈ। ਕਿੰਨੇ ਫਾਇਰ ਕੀਤੇ ਜੀ ਤੁਸੀਂ? ਇਹ ਵੈਰੀਫਾਈ ਕਰਾਂਗੇ ਜੀ, ਫਿਲਹਾਲ ਇੱਕ ਗੋਲੀ ਲੱਗੀ ਹੈ ਮੈਡਮ, ਇਹ ਵੀ ਵੈਰੀਫਾਈ ਕੀਤਾ ਜਾਏਗਾ। ਔਨ ਡਿਊਟੀ ਸੀਗਾ ਜੀ? ਇਹ ਵੀ ਸਾਰਾ ਕੁਝ ਅਜੇ ਵੈਰੀਫਾਈ ਕੀਤਾ ਜਾਏਗਾ, ਫਿਲਹਾਲ ਇਹ ਪਤਾ ਲੱਗਿਆ ਵੀ ਗੋਲੀ ASI ਸੁਖਪਾਲ ਵੱਲੋਂ ਲੱਗੀ। ਜਿਹੜੇ ASI ਵੱਲੋਂ ਉੱਥੇ ਐਡਮਿਟ, ਉਹਨਾਂ ਵੱਲੋਂ ਐਡਮਿਟ ਕਰਾਇਆ ਗਿਆ ਇਸ ਲੇਡੀਜ਼ ਨੂੰ? ਹਾਂਜੀ ਹਾਂਜੀ, ਉਹਦੇ ਵੱਲੋਂ। ਉਹਨਾਂ ਨੇ ਕੀ ਕਿਹਾ ਕਿ ਐਡਮਿਟ ਕਰਾਇਆ, ਵੈਰੀਫਾਈ ਕੀਤਾ ਗਿਆ ਕੁਛ ਹੋਏ ਤੱਕ? ਇਹ ਅਜੇ ਦੇਖਾਂਗੇ ਨਾ ਸਾਰਾ ਕੁਛ। ਸਰ, ਇੱਕ ਪਰਿਵਾਰ ਜਾਮ ਕਰ ਰਿਹਾ ਕਿ ਪੁਲਿਸ ਥੋੜ੍ਹਾ ਧੱਕਾ ਕਰ ਰਹੀ, ਉਹ ਲੇਡੀਜ਼ ਦੇ ਜਿਹੜੇ ਬਿਆਨ ਉਹ ਬਦਲ ਰਹੀ ਆ? ਇੱਦਾਂ ਕੋਈ ਗੱਲ ਨਹੀਂ ਹੈ ਜੀ, ਲੇਡੀ ਹੋਸ਼ ਵਾਸਤੇ ਹੈ, ਹਸਬੈਂਡ ਉਹਦੇ ਨਾਲ ਹੈ, ਉਹਨਾਂ ਨੇ ਜੋ ਸਟੇਟਮੈਂਟ ਦਿੱਤੀ ਹੈ ਉਸ ਸਟੇਟਮੈਂਟ 'ਤੇ ਕਾਰਵਾਈ ਕੀਤੀ ਜਾਏਗੀ।
ਸੁਲਤਾਨਪੁਰ ਲੋਧੀ ਨੇੜੇ ਬਸੋਵਾਲ ਰੋਡ ਤੇ ਅੱਜ ਸੰਘਣੀ ਧੁੰਦ ਕਾਰਨ ਬੱਚਿਆਂ ਨਾਲ ਭਰੀ ਅਕਾਲ ਅਕੈਡਮੀ ਸਕੂਲ ਦੀ ਬੱਸ ਪਲਟ ਗਈ। ਹਾਦਸੇ ਦੇ ਸਮੇਂ ਬੱਸ 'ਚ 40 ਤੋਂ ਵਧੇਰੇ ਬੱਚੇ ਸਵਾਰ ਸਨ, ਜਿਨ੍ਹਾਂ 'ਚੋਂ ਕੁਝ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ ਅਤੇ ਬੱਸ ਦੇ ਡਰਾਈਵਰ ਦੀ ਸੂਝ-ਬੂਝ ਨਾਲ ਸਾਰੇ ਬੱਚੇ ਸੁਰੱਖਿਅਤ ਪਹੁੰਚਾ ਲਏ ਗਏ ਹਨ। ਜਾਣਕਾਰੀ ਅਨੁਸਾਰ ਅਕਾਲ ਅਕੈਡਮੀ ਸਕੂਲ ਦੀ ਬੱਸ ਪਿੰਡਾਂ 'ਚੋਂ ਬੱਚੇ ਲੈ ਕੇ ਸੁਲਤਾਨਪੁਰ ਲੋਧੀ ਵੱਲ ਆ ਰਹੀ ਸੀ ਕਿ ਅੱਗਿਓਂ ਇੱਕ ਰੋਂਗ ਸਾਈਡ ਤੇ ਟਰੱਕ ਆ ਰਿਹਾ ਸੀ, ਜਿਸ ਨੂੰ ਅਚਾਨਕ ਦੇਖਦੇ ਹੀ ਬੱਸ ਦੇ ਡਰਾਈਵਰ ਨੇ ਬੱਸ ਨੂੰ ਸੜਕ ਤੋਂ ਨੀਵੀਂ ਜਗ੍ਹਾ ਵੱਲ ਉਤਾਰ ਕੇ ਸਿੱਧਾ ਭਿਆਨਕ ਹਾਦਸਾ ਹੋਣ ਤੋਂ ਬਚਾ ਲਿਆ ਗਿਆ। ਬੱਸ 'ਚ 40 ਬੱਚੇ ਸਵਾਰ ਸਨ, ਜਿਨ੍ਹਾਂ ਨੂੰ ਸ਼ੀਸ਼ੇ ਤੋੜ ਕੇ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਲਗਾਤਾਰ ਵਧਦੀ ਜਾ ਰਹੀ ਮਹਿੰਗਾਈ ਨੂੰ ਲੈ ਕੇ ਅੰਮ੍ਰਿਤਸਰ 'ਚ ਯੂਥ ਕਾਂਗਰਸ ਅਤੇ NSUI ਨੇ ਇਕਜੁੱਟ ਹੋ ਕੇ ਕੇਂਦਰ ਸਰਕਾਰ ਖਿਲਾਫ਼ ਪ੍ਰਦਰਸ਼ਨ ਕੀਤਾ। NSUI ਦੇ ਪ੍ਰਧਾਨ ਅਕਸ਼ੇ ਸ਼ਰਮਾ ਅਤੇ ਕਾਉਂਸਲਰ ਵਿਕਾਸ ਸੋਨੀ ਨੇ ਹਜ਼ਾਰਾਂ ਵਰਕਰਾਂ ਨਾਲ ਮਿਲ ਕੇ ਮੋਦੀ ਸਰਕਾਰ ਖਿਲਾਫ਼ ਅਰਥੀ ਫੂਕ ਕੇ ਪ੍ਰਦਰਸ਼ਨ ਕੀਤਾ ਅਤੇ ਨਾਅਰੇਬਾਜ਼ੀ ਕੀਤੀ। NSUI ਦੇ ਪ੍ਰਧਾਨ ਅਕਸ਼ੇ ਸ਼ਰਮਾ ਨੇ ਕਿਹਾ ਕਿ ਵੱਧ ਰਹੀ ਮਹਿੰਗਾਈ ਕਾਰਨ ਲੋਕਾਂ ਦੇ ਘਰਾਂ ਦਾ ਬਜਟ ਵਿਗੜ ਗਿਆ ਹੈ। ਇਸ ਨਾਲ ਸਭ ਤੋਂ ਵੱਧ ਅਸਰ ਗਰੀਬ ਅਤੇ ਮੱਧ ਸ਼੍ਰੇਣੀ ਦੇ ਲੋਕਾਂ ਤੇ ਪੈ ਰਿਹਾ ਹੈ। ਕੇਂਦਰ ਤੇ ਸੂਬਾ ਸਰਕਾਰ ਵੱਧ ਰਹੀ ਮਹਿੰਗਾਈ ਨੂੰ ਰੋਕਣ 'ਚ ਪੂਰੀ ਤਰ੍ਹਾਂ ਫੇਲ ਸਾਬਿਤ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਜਲਦ ਤੋਂ ਜਲਦ ਵੱਧ ਰਹੀ ਮਹਿੰਗਾਈ ਤੇ ਨਿਕੇਲ ਕਸਣ ਲਈ ਠੋਸ ਕਦਮ ਨਾ ਚੁੱਕੇ ਗਏ ਤਾਂ ਪੂਰੇ ਸੂਬੇ 'ਚ ਯੂਥ ਕਾਂਗਰਸ ਸੜਕਾਂ ਤੇ ਆ ਕੇ ਪ੍ਰਦਰਸ਼ਨ ਕਰੇਗਾ। ਪੰਜਾਬ ਦੇ ਸਿਆਸੀ ਗਲਾਰਿਆਂ ਅੰਦਰ ਇੱਕ ਦੂਜੇ ਨੂੰ ਹਿੱਪੀ ਲਾਉਣ ਦੀ ਕੋਸ਼ਿਸ਼ ਦਾ ਸਿਲਸਿਲਾ ਥੰਮਦਾ ਨਜ਼ਰ ਨਹੀਂ ਆ ਰਿਹਾ। ਇੱਕ ਦੂਜੇ ਨੂੰ ਘੇਰਨ ਦੀ ਨੀਤੀ ਤਹਿਤ ਸਾਰੇ ਦਲਾਂ ਵੱਲੋਂ ਹਮਲਾਵਰ ਤੇਵਰ ਅਪਣਾਏ ਜਾ ਰਹੇ ਨੇ। ਕੈਪਟਨ ਸਰਕਾਰ ਨੂੰ ਅੰਦਰੋਂ ਤੇ ਬਾਹਰੋਂ ਅਜਿਹੇ ਹਮਲਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਇੱਕ ਵਫ਼ਦ ਸਮੇਤ ਬਿਜਲੀ ਮਾਮਲੇ ਤੇ ਕੈਪਟਨ ਅਮਰਿੰਦਰ ਸਿੰਘ ਦੀ ਸ਼ਿਕਾਇਤ ਮਨਾਉਣ ਲਈ ਰਾਜਪਾਲ VP ਸਿੰਘ ਬਦਨੌਰ ਕੋਲ ਪਹੁੰਚੇ। ਰਾਜਪਾਲ ਨਾਲ ਮਿਲਣੀ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਅੰਦਰ ਮੁੱਖ ਮੰਤਰੀ ਨੂੰ ਅਹੁਦੇ ਤੋਂ ਹਟਾਉਣ ਦੀ ਨੌਬਤ ਹੀ ਨਹੀਂ ਆਵੇਗੀ ਕਿਉਂਕਿ ਇੱਥੇ ਤਾਂ ਕੋਈ ਮੁੱਖ ਮੰਤਰੀ ਹੈ ਹੀ ਨਹੀਂ। ਰਾਜਪਾਲ ਕੋਲ ਕੀਤੀ ਪਹੁੰਚ ਸੰਬੰਧੀ ਸੁਖਬੀਰ ਨੇ ਕਿਹਾ ਕਿ ਜੇਕਰ ਉਹਨਾਂ ਦੀ ਇੱਥੇ ਕੋਈ ਸੁਣਵਾਈ ਨਾ ਹੋਈ ਤਾਂ ਉਹ ਹਾਈਕੋਰਟ ਦਾ ਰੁਖ ਕਰਨਗੇ। ਉਹਨਾਂ ਕਿਹਾ ਕਿ ਸਰਕਾਰ ਖਿਲਾਫ਼ ਉਹਨਾਂ ਦਾ ਸੰਘਰਸ਼ ਲੋਕਾਂ ਦੀ ਲੁੱਟ ਖੋਹ ਖਤਮ ਹੋਣ ਤੱਕ ਜਾਰੀ ਰਹੇਗਾ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਡੈਲੀਗੇਸ਼ਨ ਆਨਰੇਬਲ ਪੰਜਾਬ ਗਵਰਨਰ ਨੂੰ ਅੱਜ ਮਿਲੇ ਸੀ, ਗਵਰਨਰ ਸਾਹਿਬ ਨੂੰ ਮਿਲੇ ਸੀ ਅਤੇ ਗਵਰਨਰ ਸਾਹਿਬ ਨੂੰ ਇੱਕ ਅਹਿਮ ਮੁੱਦਾ, ਇੱਕ ਬਹੁਤ ਵੱਡਾ ਸਕੈਮ, 4100 ਕਰੋੜ ਰੁਪਇਆ ਫਾਇਦਾ ਪੰਜਾਬ ਦੇ ਖਜ਼ਾਨੇ ਦੀ ਲੁੱਟ, 4100 ਕਰੋੜ ਰੁਪਏ ਦਾ ਫਾਇਦਾ 3 ਕੰਪਨੀਆਂ ਨੂੰ ਦੇ ਕੇ, ਕਈ 100 ਕਰੋੜ ਦੀ ਰਿਸ਼ਵਤ ਲਿੱਤੀ ਗਈ। ਮੈਂ ਗੱਲ ਕਰ ਰਿਹਾ ਬਿਜਲੀ ਮਹਿਕਮੇ ਦੀ। ਦੋ ਵੱਡੇ ਸਕੈਮ ਇੱਕੋ ਹੀ ਮਹਿਕਮੇ 'ਚ ਕੀਤੇ ਗਏ, ਇੱਕ ਜਿਹੜਾ ਕੋਲਾ ਧੋ ਕੇ ਵਾਸ਼ ਕਰਕੇ ਆਉਣਾ ਸੀ, ਜਿਹੜਾ ਜੋ ਟੈਂਡਰ ਹੋਇਆ, ਟੈਂਡਰ ਦੀ ਬਿੱਡ ਹੋਈ ਪ੍ਰੀ ਬਿੱਡ ਮੀਟਿੰਗ ਵਿੱਚ ਰਿਟਨ ਕਲੈਰੀਫਿਕੇਸ਼ਨ ਉਦੋਂ ਉਹਦੀ ਆਪਣੀ ਸਰਕਾਰ ਨੇ ਕੀਤਾ ਸੀ ਕਿ ਜਿਹੜਾ ਕੋਲਾ ਹੈ ਉਹ ਧੋ ਕੇ ਲੈ ਕੇ ਆਊਗਾ, ਜਿਹੜੀ ਕੰਪਨੀ ਨੂੰ ਟੈਂਡਰ ਮਿਲਿਆ ਉਹ ਸਾਫ਼ ਧੋਤਾ ਹੋਇਆ ਕੋਲਾ ਇੱਥੇ ਆਉਣਗੇ, ਲੈ ਕੇ ਆਊਗਾ। ਪਰ ਜਦੋਂ ਸਰਕਾਰ ਬਦਲੀ, ਟੈਂਡਰ ਲੈ ਲਿਆ ਉਹਨਾਂ ਨੇ, ਸਾਡੀ ਉਦੋਂ ਸਰਕਾਰ ਸੀ, ਸਾਨੂੰ ਉਹਨਾਂ ਨੇ ਚਿੱਠੀ ਲਿਖੀ ਕਿ ਸਾਨੂੰ ਕੋਲਾ ਸੀ ਜੇ ਧੋ ਕੇ ਲਿਆਉਣੇ ਆ, ਉਹਦਾ ਖਰਚਾ ਜ਼ਿਆਦਾ, ਇਸ ਕਰਕੇ ਸਾਨੂੰ ਪੈਸਾ ਦਿੱਤਾ ਜਾਏ। ਅਸੀਂ ਕਿਹਾ ਬਿਲਕੁਲ ਗਲਤ,
ਤੁਹਾਨੂੰ ਟੈਂਡਰ ਦੇ ਸਮੇਂ 'ਚ ਤੁਹਾਨੂੰ ਦੱਸਿਆ ਗਿਆ ਸੀ, ਰਿਟਨ ਕਲੈਰੀਫਿਕੇਸ਼ਨ ਦਿੱਤੀ ਗਈ ਸੀ। ਉਹਨਾਂ ਨੇ ਪੰਜਾਬ ਦੇ ਰੈਗੂਲੇਟਰੀ ਕਮਿਸ਼ਨ ਜਾ ਕੇ ਅਪੀਲ ਪਾਈ, ਅਸੀਂ ਆਪਣੇ ਉਦੋਂ ਵਕੀਲ ਖੜ੍ਹੇ ਕੀਤੇ ਅਤੇ ਰੈਗੂਲੇਟਰੀ ਕਮਿਸ਼ਨ ਪੰਜਾਬ ਨੇ ਕਿਹਾ ਕਿ ਉਦੋਂ ਦੀ ਪੰਜਾਬ ਸਰਕਾਰ ਸਹੀ ਹੈ, ਇਹਨਾਂ ਨੂੰ ਇੱਕ ਰੁਪਿਆ ਵੀ ਕੰਪਨਸੇਸ਼ਨ ਨਹੀਂ ਮਿਲਣੀ ਚਾਹੀਦੀ। ਉਹਨਾਂ ਨੇ ਸਾਡੇ ਉਸ ਫੈਸਲੇ ਦੇ ਖਿਲਾਫ ਉਹ ਸੈਂਟਰ ਰੈਗੂਲੇਟਰੀ ਕਮਿਸ਼ਨ ਕੋਲ ਗਏ, ਉੱਥੇ ਵੀ ਸਾਡੇ ਵਕੀਲਾਂ ਨੇ, ਅਸੀਂ ਵਕੀਲ ਵਧੀਆ ਕਰਕੇ ਭੇਜੇ, ਸੈਂਟਰ ਰੈਗੂਲੇਟਰੀ ਕਮਿਸ਼ਨ ਵੀ ਨੇ ਸਾਡੇ ਹੱਕ 'ਚ ਕੀਤਾ ਉਦੋਂ ਕਿ ਆਹ ਜਿਹੜੀ ਪ੍ਰਾਈਵੇਟ ਦੋ ਕੰਪਨੀਆਂ, ਇਹਨਾਂ ਦਾ ਕੋਈ ਰਾਈਟ ਨਹੀਂ ਕੰਪਨਸੇਸ਼ਨ ਵਾਸਤੇ। ਪਰ ਉਦੋਂ ਸਰਕਾਰ, ਉਹਦੇ ਬਾਅਦ ਸਰਕਾਰ ਬਦਲੀ, ਨਵੀਂ ਸਰਕਾਰ ਆਈ, ਸੌਦੇ ਹੋਣ ਲੱਗ ਗਏ। ਜਿਹੜਾ ਉਹਨਾਂ ਨੇ 2500 ਕਰੋੜ ਦਾ ਕਲੇਮ ਪਾਇਆ, ਜਿਹਦਾ ਪਹਿਲਾ ਹਿੱਸਾ 1400 ਕਰੋੜ ਸੀ, ਦੂਜਾ 1100 ਕਰੋੜ ਦਾ ਨਗਾ ਦੂਜਾ ਕਲੇਮ ਸੀ, ਸੁਪਰੀਮ ਕੋਰਟ ਵਿੱਚ ਜਾ ਕੇ ਕੇਸ ਵਕੀਲ ਬਦਲ ਦਿੱਤੇ, ਉੱਥੇ ਬਿਆਨ ਦੇ ਦਿੱਤਾ ਕਿ ਸਾਡੇ ਕੋਲ ਇੱਥੇ ਚੈੱਕ ਕਰਨ ਦਾ ਪੈਮਾਨਾ ਹੀ ਹੈ ਨਹੀਂ ਸਾਈਟ 'ਤੇ, ਅਤੇ ਉਹਨਾਂ ਦੇ ਖਿਲਾਫ ਫੈਸਲਾ ਹੋ ਗਿਆ। ਅਤੇ ਹੁਣ ਸੁਪਰੀਮ ਕੋਰਟ ਦਾ ਫੈਸਲੇ ਦੇ ਬਾਅਦ ਉਹਨਾਂ ਉਹ ਦੋਨੋਂ ਕੰਪਨੀਆਂ ਨੂੰ 2500 ਕਰੋੜ ਰੁਪਇਆ ਮਿਲਣਾ, 2500 ਕਰੋੜ, ਜਿਹੜਾ ਇੱਕ ਰੁਪਇਆ ਨਹੀਂ ਮਿਲਣਾ ਚਾਹੀਦਾ ਉਹਨਾਂ ਨੂੰ, 2500 ਕਰੋੜ ਇਹਨਾਂ ਨੇ ਜਾਣ ਕੇ ਦੁਆਰੇ। ਰਾਜਪਾਲ ਕੋਲ ਕੀਤੀ ਪਹੁੰਚ ਸੰਬੰਧੀ ਸੁਖਬੀਰ ਨੇ ਕਿਹਾ ਕਿ ਜੇਕਰ ਉਹਨਾਂ ਦੀ ਇੱਥੇ ਕੋਈ ਸੁਣਵਾਈ ਨਾ ਹੋਈ ਤਾਂ ਉਹ ਹਾਈਕੋਰਟ ਦਾ ਰੁਖ ਕਰਨਗੇ। ਉਹਨਾਂ ਕਿਹਾ ਕਿ ਸਰਕਾਰ ਖਿਲਾਫ ਉਹਨਾਂ ਦਾ ਸੰਘਰਸ਼ ਲੋਕਾਂ ਦੀ ਲੁੱਟ ਤੋਂ ਖਤਮ ਹੋਣ ਤੱਕ ਜਾਰੀ ਰਹੇਗਾ। ਉਹਨਾਂ ਕਿਹਾ ਕਿ ਕੈਪਟਨ ਸਰਕਾਰ ਨੇ ਅਫਸਰਾਂ ਦੀ ਇਹਨਾਂ ਕੰਪਨੀਆਂ ਨਾਲ ਮਿਲੀ ਦਾ ਖਮਿਆਜਾ ਪੰਜਾਬ ਦੇ ਲੋਕਾਂ ਨੂੰ ਮਹਿੰਗਾਈ ਬਿਜਲੀ ਦੇ ਰੂਪ ਵਿੱਚ ਭੁਗਤਣਾ ਪੈ ਰਿਹਾ ਹੈ। ਵੱਡੀ ਗੱਲ ਹੈ, ਇਹਨਾਂ ਨੇ ਕੀਤਾ ਕਿ ਖਜ਼ਾਨੇ ਤੋਂ ਪੈਸਾ ਹੈ ਨਹੀਂ, ਹੁਣ ਆ ਜੇ 20 ਪੈਸੇ ਦਾ ਬਿਜਲੀ ਦਾ ਕਿਰਾਇਆ ਵਧਾਇਆ ਤੇ 20 ਪੈਸੇ ਹੋਰ ਵਧਾਉਣਗੇ, ਸਾਰਾ ਹੀ ਬੋਝ ਇਹਨੇ ਜਨਤਾ ਦੇ ਪਾਤਾ। ਆਪ ਘੁਟਾਲਾ ਕੀਤਾ, ਆਪ ਕਰੋੜਾਂ ਰੁਪਏ ਰਿਸ਼ਵਤ ਖਾ ਲਈ ਪੰਜਾਬ ਸਰਕਾਰ ਨੇ ਤੇ ਬੋਝ ਪਾਤਾ ਜਨਤਾ ਦੇ। ਦੂਜੀ ਗੱਲ ਹੋਈ, ਜਿਹੜੇ ਆਪਣੀ ਕੋਲ ਮਾਈਨ ਹੈ ਉਹਦਾ ਵੀ ਕੇਸ ਆਰਬਿਟਰੇਸ਼ਨ ਵਿੱਚ ਗਿਆ। ਉਦੋਂ ਆਰਬਿਟਰੇਟਰ, ਇਹਨਾਂ ਨੇ ਆਰਬਿਟਰੇਟਰ ਨੂੰ ਲਿਖਿਆ ਕਿ ਤੁਹਾਡਾ ਜੁਰਿਡਿਕਸ਼ਨ ਨਹੀਂ ਹੈ, ਆਰਬਿਟਰ ਨੇ ਉਹਨਾਂ ਦੇ ਖਿਲਾਫ ਫੈਸਲਾ ਦਿੱਤਾ, ਜਾਣ ਕੇ ਹਾਈਕੋਰਟ ਨਹੀਂ ਗਏ। 2.5 ਸਾਲ ਆਰਬਿਟਰੇਸ਼ਨ ਦੇ ਵਿੱਚ ਜਾਂਦੇ ਰਹੇ, 2.5 ਸਾਲ ਬਾਅਦ ਜਦੋਂ ਫੈਸਲਾ ਆਉਣ ਲੱਗਿਆ, ਇੱਥੇ ਵੀ 1500 ਕਰੋੜ ਰੁਪਇਆ ਉਸ ਇੱਕ ਬੰਦੇ ਨੂੰ ਮਿਲ ਜਾਣਾ, ਦਵਾਨ ਨੂੰ ਕੋਸ਼ਿਸ਼ ਕਰ ਰਹੇ ਹੈ, ਐਮਟਾ ਕੰਪਨੀ ਨੂੰ 1500 ਕਰੋੜ ਰੁਪਇਆ, 1602 ਕਰੋੜ ਰੁਪਇਆ। ਉਹ ਹਫ਼ਤੇ ਫੈਸਲਾ ਆ ਜਾਣਾ, ਹਾਈਕੋਰਟ ਜਾਣ ਕੇ ਗਏ, ਹਾਈਕੋਰਟ ਨੇ ਕਿਹਾ ਕਿ ਸਰਕਾਰ ਕੀ ਸੁੱਤੀ ਪਈ ਰਹੀ, 2.5 ਸਾਲ ਜਾਣ ਕੇ ਸਰਕਾਰ ਨੇ ਹਾਈਕੋਰਟ ਨੇ ਆਈ, ਆਨਰੇਬਲ ਹਾਈਕੋਰਟ ਦੇ ਜੱਜ ਸਾਹਿਬ ਨੇ ਕਿਹਾ। ਐਡਾ ਵੱਡਾ ਨੁਕਸਾਨ, ਐਡਾ ਵੱਡਾ ਘਪਲਾ। ਅਸੀਂ ਗਵਰਨਰ ਸਾਹਿਬ ਕੋਲ ਅੱਜ ਬੇਨਤੀ ਕਰਨਾ ਹੈ ਕਿ ਆਹ ਦੋਨੋਂ ਘਪਲਿਆਂ ਦੀ ਜਾਂਚ CBI ਨੂੰ ਦਿੱਤੀ ਜਾਏ, ਕਿਉਂਕਿ ਐਡੇ ਵੱਡੇ ਘਪਲੇ ਆ, 4,41,00 ਕਰੋੜ ਰੁਪਇਆ 3 ਕੰਪਨੀਆਂ ਨੂੰ ਮੁਫ਼ਤ ਦੇ ਦੇਣਾ ਪੰਜਾਬ ਸਰਕਾਰ ਨੇ, ਅਤੇ ਸਾਰਾ ਬੋਝ ਪੰਜਾਬ ਦੀ ਜਨਤਾ 'ਤੇ ਬਿਜਲੀ ਦਾ ਪਾਇਆ। ਆਹ ਜਿਹੜੇ ਝੂਠ ਬੋਲਦੇ ਆ ਕਿ ਪੁਰਾਣੇ ਅਗਰੀਮੈਂਟਾਂ ਕਰਕੇ ਰੇਟ ਵਧੇ ਆ, ਸਾਰੇ ਰੇਟ ਵੱਧ ਰਹੇ ਆ ਇਹਨਾਂ ਦੇ ਘਪਲਿਆਂ ਕਰਕੇ, ਇਹਨਾਂ ਦੇ ਆਹ ਜਿਹੜੇ 4,400 ਕਰੋੜ ਰੁਪਏ ਦੇ ਘਪਲੇ ਕੀਤੇ ਉਹਨਾਂ ਕਰਕੇ ਰੇਟ ਵੱਧ ਰਹੇ ਆ। ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਪਹਿਲੇ CBI ਇਨਕੁਆਇਰੀ ਕੀਤੀ ਜਾਏ। ਦੂਜੀ ਗੱਲ, ਜਦੋਂ ਤੱਕ ਸਾਰਾ ਤੱਥ ਨਹੀਂ ਆਉਂਦੇ, ਆਹ ਬੋਝ ਜਿਹੜਾ
ਜਨਤਾ 'ਤੇ ਨਹੀਂ ਪਾਇਆ ਜਾਣਾ ਚਾਹੀਦਾ, ਜਨਤਾ 'ਤੇ ਨਹੀਂ ਪਾਉਣਾ ਚਾਹੀਦਾ। ਤੀਜੀ ਗੱਲ ਜਿਹੜੀ ਹੈ ਕਿ ਅੱਜ ਸਾਰਾ ਹੀ ਜਿਹੜੇ ਜਿਹੜੇ ਮਿਨਿਸਟਰ ਇਨਵੋਲਵ ਹੈ, ਜਿਹੜੇ ਅਫਸਰ ਇਨਵੋਲਵ ਹੈ, ਉਹਨਾਂ ਨੂੰ ਇਮੀਡੀਏਟਲੀ ਡਿਸਮਿਸ ਕੀਤਾ ਜਾਏ। ਸੋ ਅਸੀਂ ਆਨਰੇਬਲ ਗਵਰਨਰ ਸਾਹਿਬ ਕੋਲ ਗਏ ਹਾਂ, ਸਾਨੂੰ ਗਵਰਨਰ ਸਾਹਿਬ ਨੇ ਸ਼ੋਰ ਕੀਤਾ ਕਿ ਉਹ ਜੋ ਐਪਰੋਪ੍ਰੀਏਟ ਫੈਸਲਾ ਉਹ ਲੈਣਗੇ। ਪਰ ਮੈਂ ਇੰਨਾ ਦੱਸਣਾ ਚਾਹੁੰਦਾ, ਜੇ ਸਾਨੂੰ ਇੱਥੇ ਨਾ ਸਾਫ ਮਿਲਿਆ ਫਿਰ ਅਸੀਂ ਹਾਈਕੋਰਟ ਜਾਵਾਂਗੇ। ਆਹ ਜੰਗ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਦੀ ਜਨਤਾ ਨੂੰ ਲੈ ਕੇ ਜਾਰੀ ਰਹੂਗੀ ਜੰਗ, ਜਦੋਂ ਤੱਕ ਪੰਜਾਬ ਦਾ ਲੁੱਟ ਖਤਮ ਨਹੀਂ ਹੁੰਦੀ ਅਤੇ 4100 ਕਰੋੜ ਰੁਪਇਆ ਜਿਹੜਾ ਦੇ ਰਿਹਾ ਉਹ ਬੰਦ ਦੇਣਾ ਰੁਕੇ ਨਾ, ਉਦੋਂ ਤੱਕ ਸਾਡੀ ਜੰਗ ਜਾਰੀ ਰਹੂਗੀ। ਥੈਂਕ ਯੂ। ਐਨੀ ਕੁਐਸਚਨ? ਤੁਸੀਂ ਆਪ ਹੀ ਪਤਾ ਜਿਹਦੇ ਕੋਲ ਬਿਜਲੀ ਮਹਿਕਮਾ, ਉਹ ਉਹਦੇ ਬਗੈਰ ਤਾਂ ਹੋ ਨਹੀਂ ਸਕਦਾ। ਫੈਸਲਾ ਕਰ ਲਿਆ ਕਿ ਉਹਨੂੰ ਪਤਾ ਹੈ ਕਿ ਅਸੀਂ ਅਗਲੀ ਵਾਰ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜਨਾ। ਹੁਣ ਤਾਂ ਦੋ ਹੱਥ ਲੁੱਟਣ 'ਤੇ ਲੱਗ ਗਏ, ਜਿੱਥੇ ਪੈਸਾ ਹੁੰਦਾ ਜਿੱਥੇ ਦਾਅ ਹੁੰਦਾ ਉਹ ਲੱਗਿਆ। ਇਹ ਤੋਂ ਵੱਡਾ ਕਪਲਾ ਨਹੀਂ ਹੋ ਸਕਦਾ। ਗਵਰਨਰ ਸਾਹਿਬ ਵੀ ਹੈਰਾਨ ਰਹਿ ਗਏ। ਤੁਸੀਂ ਦੇਖੋ ਫੈਸਲਾ ਕੋਰਟ ਦਾ ਹੁੰਦਾ, ਰਿਵਿਊ ਵੀ ਨਹੀਂ ਫਾਈਲ ਕਰਦੇ। ਇਹ ਤੋਂ ਵੱਡਾ ਕਲੀਅਰ ਕੱਟ ਕੇਸ ਨਹੀਂ ਹੈ। ਤੋ ਇਸ ਕਰਕੇ ਮੈਚ ਫਿਕਸਿੰਗ ਪੂਰੀ ਹੋਈ ਹੈ ਅਤੇ ਮੈਂ ਅੱਜ ਕਲੀਅਰ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੋਨੋਂ ਪਾਰਟੀਆਂ ਅਖੀਰ ਤੱਕ ਜਿੱਥੇ ਜਾਣਾ ਪਿਆ ਉੱਥੇ ਜਾਵਾਂਗੇ, ਕੋਰਟ 'ਤੇ ਜਾਵਾਂਗੇ, ਜਿੱਥੇ ਵੀ ਜਾਣਾ ਪਿਆ ਜਾਵਾਂਗੇ, ਅਤੇ ਆਹ ਜਿਹੜੇ ਜਿਨ੍ਹਾਂ ਨੇ ਚੋਰੀ ਕੀਤੀ ਉਹਨਾਂ ਨੂੰ ਅੰਦਰ ਕਰਾਵਾਂਗੇ। ਬਹੁਤ ਬਹੁਤ ਧੰਨਵਾਦ। That the Telegraph Mission has released a report saying that the Congress has misused English at that time. That's why the justice was not reached. I need to book the report. Yes, the government has not given it. It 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 has not given it. So, Congress... Oh, Congress did it. ਪ੍ਰਤਾਪ ਬਾਜਵਾ ਨੇ ਜਿਸ ਤਰੀਕੇ ਸੇ ਬਿਆਨ ਦਿਆ ਕਿ ਮੁੱਖ ਮੰਤਰੀ ਕੋ ਹਟਾ ਦੇਣਾ ਚਾਹੀਏ ਔਰ ਕਿਸੀ ਕੋ ਮੌਕਾ ਦੇਣਾ ਚਾਹੀਏ, ਉਸ ਪਰ ਕਿਆ? ਮੁੱਖ ਮੰਤਰੀ ਹਟਾਉਣ ਦੀ ਲੋੜ ਹੀ ਨਹੀਂ, ਮੁੱਖ ਮੰਤਰੀ ਹੈ ਹੀ ਨਹੀਂ। ਸਰ ਕੈਮਰੇ ਵਾਲਾ, ਤੁਸੀਂ ਗੱਲ ਸਮਝਦੇ ਨਹੀਂ, ਪੰਜਾਬ ਵਿੱਚ ਕੋਈ ਮੁੱਖ ਮੰਤਰੀ ਨਹੀਂ ਹੈ, ਪੰਜਾਬ ਦੀ ਸਰਕਾਰ ਹੀ ਹੈ ਨਹੀਂ ਹੈ, ਸਰਕਾਰ ਅਫਸਰ ਚਲਾ ਰਹੇ ਹੈ, ਜਿਹੜੇ ਮੰਤਰੀ ਤੇ ਮੁੱਖ ਮੰਤਰੀ ਲੁੱਟਣ ਦੇ ਲੱਗੇ। ਪੰਜਾਬ ਦੀਆਂ ਜੇਲ੍ਹਾਂ ਚੋਂ ਮੋਬਾਈਲ ਫੋਨ ਮਿਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਆਏ ਦਿਨ ਜੇਲ੍ਹਾਂ ਚੋਂ ਮੋਬਾਈਲ ਫੋਨ ਬਰਾਮਦ ਹੋ ਰਹੇ ਹਨ। ਅੱਜ ਫਿਰ ਤੋਂ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਅਤੇ ਪਟਿਆਲਾ ਜੇਲ੍ਹ ਵਿੱਚੋਂ ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ। ਸੂਤਰਾਂ ਦੀ ਮੰਨੀਏ ਤਾਂ ਤਲਾਸ਼ੀ ਦੌਰਾਨ ਫਿਰੋਜ਼ਪੁਰ ਜ਼ਿਲ੍ਹੇ ਚੋਂ ਮੁਲਜ਼ਮਾਂ ਤੋਂ 7 ਮੋਬਾਈਲ ਫੋਨ ਮਿਲੇ ਹਨ। ਮੋਬਾਈਲ ਫੋਨ ਮਿਲਣ ਤੋਂ ਬਾਅਦ ਥਾਣਾ ਸਿਟੀ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ 3 ਕੈਦੀਆਂ ਅਤੇ ਇੱਕ ਅਣਪਛਾਤੇ ਵਿਅਕਤੀ ਦੇ ਵਿਰੁੱਧ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਪਟਿਆਲਾ ਜੇਲ੍ਹ ਵਿੱਚੋਂ ਵੀ ਅੱਜ 2 ਮੋਬਾਈਲ ਚਾਰਜਰ ਸਮੇਤ ਮਿਲੇ। ਜੇਲ੍ਹ ਅਧਿਕਾਰੀਆਂ ਵੱਲੋਂ ਤ੍ਰਿਪੜੀ ਥਾਣੇ ਵਿੱਚ ਦਿੱਤੀ ਦਰਖਾਸਤ 'ਚ ਕਿਹਾ ਗਿਆ ਕਿ ਪਟਿਆਲੇ ਜੇਲ੍ਹ ਸਿਕਿਉਰਿਟੀ ਜ਼ੋਨ ਨੰਬਰ 2 ਦੀ ਤਲਾਸ਼ੀ ਕੀਤੀ ਗਈ ਤਾਂ ਪਿੱਪਲ ਦੇ ਦਰਖਤ ਵਿੱਚ ਬਣੀ ਗੁਪਤ ਥਾਂ ਵਿੱਚੋਂ 2 ਲਵਾਇਸ ਟੱਚ ਮੋਬਾਈਲ ਫੋਨ ਬਰਾਮਦ ਹੋਏ। ਮਸਾਲਿਆਂ ਦੀ ਦੁਨੀਆ ਵਿੱਚ ਭਰੋਸੇਯੋਗ ਨਾਮ ਪੰਜਾਬ ਦੀ ਸ਼ਾਨ SPM, The Real Taste of India, Indian Pure Spices, ਮਸਾਲਿਆਂ ਚ ਲੁਕਿਆ ਹੈ ਖਾਣੇ ਦੇ ਸਵਾਦ ਦਾ ਰਾਜ, ਹਰ ਘਰ ਦੀ ਰਸੋਈ ਦੀ ਸ਼ਾਨ SPM ਮਸਾਲੇ। ਫਾਰ ਯੋਰ ਚਾਈਲਡਸ ਬ੍ਰਾਈਟ ਫਿਊਚਰ ਐਂਡ ਟੂ ਐਨਹਾਂਸ ਯੋਰ ਚਾਈਲਡਸ ਨੌਲੇਜ, ਟੇਕ ਦੈਮ ਟੂ ਭਾਰਤੀਆ ਮਾਡਲ ਸੀਨੀਅਰ ਸੈਕੰਡਰੀ ਸਕੂਲ CBSE ਐਫੀਲੇਟਿਡ। ਐਡਮਿਸ਼ਨਸ ਆਰ ਓਪਨ ਫਰੋਮ ਨਰਸਰੀ ਟੂ 12th ਵਿਦ ਮੈਡੀਕਲ ਆਰਟਸ ਐਂਡ ਕਮਰਸ ਸਟ੍ਰੀਮ ਵਿਦ ਅਫੋਰਡੇਬਲ ਫੀ।
Available facilities are fully air-conditioned classrooms, well-educated and cooperative staff, healthy environment for your child's better upbringing, faculty of kindergarten, physics, chemistry and mathematics lab, extracurricular activities like yoga classes, meditation sessions, athletic meet. Admission open, limited seats. Do hurry. For the further inquiry, contact on 01651220279 and 01651221279. Are you worried about your child's future? Then here is a golden chance to join Doon Senior Secondary Public School for a bright future of your child. Best education is provided here with reasonable fee structure, finest environment, well-managed labs of physics, chemistry and biology, special quota classes for plus one and plus two students. Admission open from now for nursery to ninth class students. Join Doon Senior Secondary Public School, Karyatwala, District Bathinda. Contact on 94179-40107 and 99884-72857. ਮਸਾਲਿਆਂ ਦੀ ਦੁਨੀਆ ਵਿੱਚ ਭਰੋਸੇਯੋਗ ਨਾਮ ਪੰਜਾਬ ਦੀ ਸ਼ਾਨ SPM The Real Taste of India Indian Pure Spices ਮਸਾਲਿਆਂ ਚ ਲੁਕਿਆ ਹੈ ਖਾਣੇ ਦੇ ਸਵਾਦ ਦਾ ਰਾਜ ਹਰ ਘਰ ਦੀ ਰਸੋਈ ਦੀ ਸ਼ਾਨ SPM ਮਸਾਲੇ Are you planning holidays? Searching for agency? Are you confused? Then here is a solution. Now you can book your railway ticket, bus ticket and airplane ticket with hotel booking just in 5 minutes. Immediately contact us on 94786-95072. You are watching NC7 News. To give advertisement for flash ad, video ad and paid stories on this channel, contact us on 98558-58559.